बिस्मिल्लाहिर्रहमानिर्रहीम अस्सलाम वालेकुम मेरे भाई भरा अमीर गादा सारे मेरे भाई भरा ठीक होंगे ठीक है अल्हम्दुलिल्लाह अल्लाह का शुक्र है। इसे प्यार की दुआ दे नाल जी बड़ी शुरू कर रहे हैं वीडियो शुरू कर रहे हैं साडा चैनल आयशा फैमिली सब्सक्राइब भी कर सब्सक्राइब कर लो बेल आइकन दबा दो ताकि साडी हर आने वाली नई वीडियो तक टक पाओ। आज वीडियो कुछ इस तरह मां कि सुबह दे 5 बजे साइड दे विच भजया दे रहे हैं अगर भी माशाल्लाह भरे गए आज मशला काफी काम ने बढ़ गया जी तो बारिश का मौसम है। अच्छा जी टाइम ट्राली आ चुकी आ गई मशला हम ट्राली इटा दस दूगी क्योंकि इटा की हूँ उपर जो बार देने उतले सरिए पाकर डीपीसी की लाया उपर की लाया उन्होंने अज तेगे भर दते उपरले हम उपर बार जाके फिर लेंटर पेगा जल्दी जल्दी इटा ला लेंगे इटा ला के देखो अज माशाल्लाह साफ सफाई जी सारी असी मैं आयशा मरियम कर चुकी हूँ तो सारा सीन भी साफ कर लिया वा बकरिया भी पट्ठे खा के रज के आके चर के बैठी हूँ पट्ठे इन्हें वा खाने वास्ते इन्हें लै भी आते क्योंकि अज असी ना समान जो अदली बदली किया वा तो वह भी मैं अपने भैन भरावान शेयर कर दी हाँ अदली बदली किया सारिया अंदर बाहर दिन सफाइया से की तो सारा साफ किया वा अच सुबह दियाँ ही लगिया हुई अज सगों दोपहर के ब्लॉग के मेरे भैन भाई ने पता वा खाना भी जो होटल तो आया सर तो मैं क्या अब मिस्त्रियों मजदूरों अपने उतो लिया खवा लो तो काम मैं बहुत ज़्यादा आ गया तो काम बहुत ज़्यादा काम मेरा करने वाला तो देखो अच्छा जी ट्राली टन जी लती जान डी देखो माशाल्लाह ये हूँ जैक वाली ट्राली है तो जैक तान चकन भी इटा चार लग चुकी हूँ क्योंकि चरा 4000 ट्राली बच्चे इटा आँगी है पूरी 4000 उपरा उपरा की भरी डी पी सी तुसी उपर गया डी पी सी भरी की भरे उपरा तेगे हाँ तेगे उपरले तेगे लाए हाँ जी ते हुण ए तो उत्ते बार जाणगे ना जे ट्राली आई इटन दी द्वार हो जान दी ए भी मुकम्मल हो चली भर दोगे ना एदे ला दोगे ना जिदा लगा हुआ हां अच्छा सरिये लगते अच्छा जिदा अच्छा ये 4 इंच हाँ जी विचाले जी 4 इंच लाई है इस तरह भर देंगे हाँ जी सिबा विंडो कड़ी सी तो देखो ये नाल इदा भर दिता ये अनमोनियम जी विंडो लगेगी ये सारे माशाल्लाह जी सीन जो साफ किया देखो बारिश आ गई सी तो मम्मा दान जी के मूँह तो किदा सुता पिया वा तानश भी सुता पिया वा नींद काफ़ी पूरी हम कर चुका कर लैन लगा वा क्योंकि दौरा पिया से तो दौरे के नाल ही फिर ना ये बेहोशा तारा इदा हो जाता वा तो किचन की सारी साफ सफाई की काफ़ी इतने टाइम लग गया हूँ थोड़ा जहा रह गया भी करा तो बी बस जरा अलग करता से लसन तो खाने वाला जो लसन उलैदा कर दिता सगा अंदर भी चल के दिखाई समान जरा अदली बदली किया वा जरा बचाड़ा अंदर वा वो तो समान उत्थे पिया वा साडा ये देखो जी फ्रिज सी साडी इस साइड ते इस जगह ते फ्रिज सी इत्थे पेटी पई है इस जगह ते फ्रिज सी इत्थे फ्रिज चल गई बैठक विच इत्थे मरियम बेटी दी पेटी चक्कर रखती दो पेटियां मेरिया सामने पईआं वा ते मरियम बेटी दे पलंग जिहड़े सी बैठक विच ते पलंग जिहड़े चक्क के लिया के इत्थे रख दित्ते आ उहदी सैटिंग इधर हो गई उहदे कमरे विच हो गई इह मरियम बेटी दा कमरा हो गया ते मशीन वाशिंग मशीन नाल इत्थे रखती आटे वाली ड्रमी रख दिती इदा सारी जिहड़ी ना सैटिंग जिहड़ी इस अंदर दी असी कर चुकी हां ते हुण पखा इत्थे मरियम बेटी दे अंदर भी इत्थे लगा वा इत्थे मरियम बेटी दे अंदर भी पखा लाउण लगे
ਤੇ ਉਧਰ ਬੈਠਕ ਦੇ ਵਿੱਚ ਵੀ ਬੈਠਕ ਦੇ ਵਿੱਚ ਇੱਕ ਅਸ਼ਾ ਦੇ ਬੂ ਦਾ ਦੋਸਤ ਵਾ ਉਹਨੇ ਪੱਖਾ ਲਿਆ ਕੇ ਦਿੱਤਾ ਉਹ ਪੱਖੇ ਦੀ ਹਵਾ ਬਿਲਕੁਲ ਹੈ ਨਹੀਂ ਸੀਗੀ ਉਹ ਜਿਹੜਾ ਹੁਣ ਉਹਦੇ ਵਿੱਚ ਕੰਪੈਸਟਰ ਪਾਉਣਗੇ ਕੰਪੈਸਟਰ ਹੈ ਨਹੀਂ ਸੀਗਾ ਵਿੱਚ ਉਹਦੇ ਵਿੱਚ ਸੈੱਟ ਕਰਕੇ ਕਾਰੀਗਰ ਆਇਆ ਹੋਇਆ ਵਾ ਉਹਦੇ ਵਿੱਚ ਉਹ ਪਾ ਕੇ ਕੰਪੈਸਟਰ ਉਹ ਇੱਥੇ ਸੈੱਟ ਕਰ ਦੇਵਾਂਗੇ ਅਤੇ ਉਧਰ ਜ਼ਾਹਰ ਮੇਰੇ ਭੈਣ ਬਾਈ ਉਹ ਮਹਿਮਾਨ ਜਿਹੜੇ ਆਏ ਗਏ ਬੈਠਕ ਦੇ ਵਿੱਚ ਅਤੇ ਉੱਥੇ ਪੱਖਾ ਜਿਹੜਾ ਉਹ ਲੱਗ ਜੂਗਾ ਜਿਹੜਾ ਨਵਾਂ ਲਿਆਂਦਾ ਵਾ ਅਤੇ ਉਹ ਵੀ ਪੱਖਾ ਮੈਂ ਆਪਣੇ ਭਰਾਵਾਂ ਨੂੰ ਦਿਖਾਉਂਦੀ ਹਾਂ ਜਿਹੜਾ ਪੱਖਾ ਸੈੱਟ ਕਰਨ ਡਿਆ ਕਾਰੀਗਰ ਆਇਆ ਹੋਇਆ ਵਾ ਅੱਛਾ ਜੀ ਪੱਖਾ ਨਵਾਂ ਜਿਹੜਾ ਲੈ ਕੇ ਆਉਂਦਾ ਅਤੇ ਇਹਨੂੰ ਸੈੱਟ ਕਰ ਲਿਆ ਵਾ ਅਤੇ ਹੁਣ ਲੱਗੇ ਲਾਉਣ ਉਹ ਵਾਲਾ ਲਾ ਦੇਣਗੇ ਅਤੇ ਇਹ ਪੱਖਾ ਜਿਹੜਾ ਉੱਥੇ ਹੁਣ ਲਾ ਦੇਣਗੇ ਅਤੇ ਪੱਖੇ ਦੇ ਪੱਖੇ ਵੀ ਲੈ ਸਕਦੇ ਅੱਛਾ ਜੀ ਇੱਕ ਟਰਾਲੀ ਉੱਥੇ ਲਵਾਤੀ ਆ ਇਹ ਦੂਸਰੀ ਟਰਾਲੀ ਆਹ ਆ ਗਈ ਹੈ ਹੁਣ ਦੂਸਰੀ ਟਰਾਲੀ ਵੀ ਲਿਆਉਂਦੇ ਦੋ ਟਰਾਲੀਆਂ ਆ ਗਈਆਂ ਇੱਟਾਂ ਦੀਆਂ ਅਤੇ ਇੱਕ ਜਿਹੜੀ ਲਾ ਗਏ ਅਤੇ ਦੂਸਰੀ ਹੁਣ ਉੱਥੇ ਬੈਕ ਕਰਕੇ ਲਾਉਣ ਲੱਗੇ ਅਤੇ ਇੱਕ ਜਿਹੜੀ ਇਹ ਵਾਲੀ ਇਹ ਲੱਥ ਚੁੱਕੀ ਹੈ ਇਹ ਦੇਖ ਇਸ ਜਗ੍ਹਾ 'ਤੇ ਲੱਥ ਚੁੱਕੀ ਹੈ ਅਤੇ ਜਿਹੜੀ ਹੈ ਇੱਧਰਲੀ ਹੈ ਇੱਧਰ ਵੀ ਹੁਣ ਬੈਕ ਕਰੀ ਜਾਂਦੇ ਆ ਤੁਹਾਡੇ ਬੈਕ ਅੱਛਾ ਜੀ ਜਿਹੜਾ ਨਵਾਂ ਪੱਖਾ ਲਾਇਆ ਵਾ ਮਾਸ਼ਾਅੱਲਾ ਕਿੰਨੀ ਹਵਾ ਉਹਦੇ 'ਚ ਬਹੁਤ ਜ਼ਿਆਦਾ ਹਵਾ ਵਾ ਇੱਧਰ ਨਾਲ ਪੱਖਾ ਲਾ ਤਾ ਅਤੇ ਦੂਸਰਾ ਜਿਹੜਾ ਕਾਰੀਗਰ ਸੈੱਟ ਕਰਨ ਡਿਆ ਵਾ ਉਹਦੇ ਕੰਪੈਸਟਰ ਪੈਣ ਵਾਲਾ ਵਾ ਹੁਣ ਸੈੱਟ ਕਰ ਲੈਂਦੇ ਅਤੇ ਫਿਰ ਇੱਧਰ ਦੂਸਰੇ ਅੰਦਰ ਲਾਉਂਦੇ ਅੱਛਾ ਜੀ ਦੇਖੋ ਕੰਪੈਸਟਰ ਪੈਣ ਵਾਲਾ ਸੀਗਾ ਅਤੇ ਬਿਲਕੁਲ ਵੀ ਅੱਗੇ ਨਹੀਂ ਸੀ ਸਹੀ ਪਾਇਆ ਪਾਇਆ ਹੈਗਾ ਹੁਣ ਆਹ ਕਾਰੀਗਰ ਆਇਆ ਤਾਂ ਸਹੀ ਸੋਹਣਾ ਪਾ ਗਿਆ ਹੁਣ ਅਸੀਂ ਕਹਿੰਦੇ ਸੀ ਪੱਖਾ ਖਰਾਬ ਆ ਫੁੱਲ ਸਪੀਡ ਹੋ ਗਈ ਇਹਦੀ ਹੁਣ ਹਾਂਜੀ ਇਹ ਸ਼ਾਹਦ ਨੇ ਨਾ ਅਰਸਲਾਨ ਨੂੰ ਦਿੱਤਾ ਸੀਗਾ ਫਿਰ ਅਸੀਂ ਸੈੱਟ ਕਰਾ ਲਿਆ ਸੀਗਾ ਉਹ ਹਾਂਜੀ ਅਰਸਲਾਨ ਹੁਣ ਮਰੀ ਹੁਣ ਕਮਰੇ ਵਿੱਚ ਲੱਗ ਗਿਆ ਵਾ ਦੇਖੋ ਲਾ ਕੇ ਅਤੇ ਨੀਚੇ ਉੱਤਰ ਕੇ ਗਏ ਆ ਅੱਛਾ ਜੀ ਦੇਖੋ ਫਰਿੱਜ ਅਸੀਂ ਬੈਠਕ 'ਚ ਲੈਂਦੀ ਹੈ ਅਰਤਲ ਤੁਹਾਨੂੰ ਸਾਨੂੰ ਕਿਚਨ ਦੀ ਹਿੰਮਤ ਦਊਗਾ ਫਿਰ ਕਿਚਨ ਵੀ ਬਣਾਵਾਂਗੇ ਅਤੇ ਹਜੇ ਤਾਂ ਹਿੰਮਤ ਕੋਈ ਨਹੀਂ ਸੀ ਹੈਗੀ ਅਤੇ ਫਿਰ ਜੇ ਅਸੀਂ ਬਾਹਰਲੇ ਬਰਾਂਡੇ ਵਿੱਚ ਫਰਿੱਜ ਨੂੰ ਰੱਖਦੇ ਸੀਗੇ ਅਤੇ ਕਿਉਂਕਿ ਉਹਦਾ ਸਰਾਖ ਆ ਓਪਨ ਵਾ ਉਹ ਅਤੇ ਸਾਰਾ ਮਿੱਟੀ ਹਨੇਰੀ ਵਗੈਰਾ ਬਾਰਿਸ਼ਾਂ ਇੰਨੀਆਂ ਆਉਂਦੀਆਂ ਵਾ ਅਤੇ ਸਾਰਾ ਘੱਟਾ ਉੱਤੇ ਜਾਣਾ ਸੀਗਾ ਅਤੇ ਖਰਾਬ ਹੋ ਜਾਣੀ ਸੀ ਫਰਿੱਜ ਅਤੇ ਇਹ ਵਾਲੀ ਫਰਿੱਜ ਅਸੀਂ ਆਪਣੀ ਲਿਆ ਕੇ ਇੱਥੇ ਰੱਖਤੀ ਹੈ ਅਤੇ ਦੇਖੋ ਇੱਥੇ ਅਸੀਂ ਡਾਲੇ ਆਪਣੇ ਦੋ ਚਾਰ ਪਾਈਆਂ ਡਾਲੀਆਂ ਵਾ ਉਹ ਕੋਨੇ 'ਚ ਮੇਜ਼ ਆ ਗਿਆ ਕਿਉਂਕਿ ਮੇਜ਼ ਉੱਧਰ ਬਾਈ ਲੈ ਕੇ ਗਿਆ ਹੋਇਆ ਵਾ ਜਿਹੜਾ ਪੱਖੇ ਲੱਗ ਗਿਆ ਅਤੇ ਦੋ ਚੀਰਾਂ ਜਿਹੜੀਆਂ ਵਾ ਸਾਡੀਆਂ ਉਹ ਇੱਥੇ ਰੱਖ ਹੋ ਜਾਣਗੀਆਂ ਅਤੇ ਇਹਦੀ ਸੈਟਿੰਗ ਅਸੀਂ ਇੱਧਰ ਕਰਤੀ ਆ ਅਤੇ ਇਹ ਵਾਲੀ ਇੱਥੇ ਕਰ ਦਿੱਤੀ ਆ ਅਤੇ ਮੈਂ ਹੁਣ ਲੱਗੀ ਹਾਂ ਕੱਟਣ ਪਿਆਜ਼ ਕੱਟਣ ਲੱਗੇ ਅਤੇ ਆਂਡੇ ਦੇ ਗੰਢੇ ਬਣਾ ਲਓ ਅਤੇ ਨਾਇਆ ਫਾਤਮਾ ਦੇਖੋ ਮੇਰੇ ਕੋਲ ਪਈ ਆ ਨਾਇਆ ਫਾਤਮਾ ਤੇਰੇ ਵਰਗੀਆਂ ਟੋਕਰੀਆਂ ਨੀਲੀਆਂ ਤੇਰੀ ਕੱਚੀ ਵਰਗੀਆਂ ਦੇਖਿਆ ਅੱਧਾ ਹੀ ਆ ਅਤੇ ਹੁਣ ਬੈਠ ਕੇ ਮੈਂ ਬਣਾਉਂਦੀ ਪਿਆਜ਼ ਅੱਛਾ ਜੀ ਮੈਂ ਹੁਣ ਨਾਇਆ ਫਾਤਮਾ ਦੇ ਕੋਲ ਬੈਠ ਗਈ ਅਤੇ ਮਾਸ਼ਾਅੱਲਾ ਸੈਟਿੰਗ ਵੀ ਸੋਹਣੀ ਹੋ ਗਈ ਅੱਜ ਸਾਰਾ ਦਿਨ ਅੱਜ ਅਸੀਂ ਖੱਪ ਗਈਆਂ ਸੈਟਿੰਗ ਕਰਦੀ ਹਾਂ ਅਤੇ ਦੂਸਰਾ ਸੈਟਿੰਗ ਵੀ ਮਾਸ਼ਾਅੱਲਾ ਅੱਛੀ ਹੋ ਗਈ ਹੈ ਅਤੇ ਕੁਛ ਖਲਾਰਾ ਖਤਮ ਹੋ ਗਿਆ ਕਹਿੰਦੇ ਨੇ ਜਿੱਥੇ ਸਫਾਈ ਆ ਉੱਥੇ ਖੁਦਾਈ ਅੱਲਾਹ ਤਾਲਾ ਉੱਥੇ ਰਹਿਮਤ ਵੀ ਦਿੰਦਾ ਵਾ ਅਤੇ ਰਹਿਮਤ ਦਾ ਫਰਿਸ਼ਤਾ ਵੀ ਆਉਂਦਾ ਵਾ ਅਤੇ ਰਿਜ਼ਕ ਰੋਜ਼ੀ ਵੀ ਅੱਲਾਹ ਤਾਲਾ ਦਿੰਦਾ ਵਾ ਅਤੇ ਹੁਣ ਮੈਂ ਜਲਦੀ ਜਲਦੀ ਪਿਆਜ਼ ਬਣਾ ਦਿੰਦੀ ਹਾਂ ਅਤੇ ਆਂਡੇ ਲੈਂਦੇ ਹੈਰਾਨ ਨੇ ਅਤੇ ਫਿਰ ਆਂਡੇ ਤੋਂ ਪਾ ਕੇ ਫਰਾਈ ਕਰ ਲੈਂਦੀ ਹਾਂ ਕਿਉਂਕਿ ਹਨੇਰਾ ਹੋ ਚੱਲਾ ਸਾਨੂੰ ਅਸੀਂ ਕਹਾਂ ਜੀ ਚਲੋ ਕੁਛ ਨਹੀਂ ਬਣਾਉਂਦੇ ਹੈਗੇ ਅਸੀਂ ਦੋ ਆਂਡੇ ਪਾ ਕੇ ਅਤੇ ਪਿਆਜ਼ ਪਾ ਕੇ ਫਰਾਈ ਕਰ ਲੈਂਦੇ ਹਾਂ ਉਹਨਾਂ ਰੋਟੀ ਖਾ ਲਵਾਂਗੇ ਅਤੇ ਹੈਰਾਨ ਬੇਟਾ ਪੱਠੇ ਪਾ ਗਿਆ ਵਾ ਬੱਕਰੀਆਂ ਨੂੰ ਹੁਣ ਅਤੇ ਪੱਠੇ ਲੈਂਦੇ ਸੀ ਅਤੇ ਹੁਣ ਜਲਦੀ ਜਲਦੀ ਇਹਨਾਂ ਬਣਾ ਦਿੰਦੀ ਹਾਂ ਅਤੇ ਮਰੀਅਮ ਅਤੇ ਆਸ਼ਾ ਦੋਨੋਂ ਮਿਲ ਕੇ ਰੋਟੀ ਅਤੇ ਸ਼ੁਕਰ ਅਲਹਮਦ ਜੀ ਉਹ ਚੀਜ਼ ਵੀ ਹੈਗੀ ਆ ਅੱਲਾਹ ਤਾਲਾ ਰੋਜ਼ੀ ਦਿੰਦਾ ਵਾ ਅਤੇ ਆਪਾਂ ਜੀ ਹੁਣ ਦੀ ਮਸ਼ਲਾ ਮੈਂ ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਕੀਤੀਆਂ ਵਿੱਚ ਇੱਟਾਂ ਆ ਗਈਆਂ ਵਾ ਅਤੇ ਅੱਲਾਹ ਤਾਲਾ ਆਪਾਂ ਜੀ ਦੇ ਵਸਨਾਂ ਨਸੀਬ ਕਰੇ ਅਤੇ ਅੱਲਾਹ ਤਾਲਾ ਉਹਨਾਂ ਦੇ ਬੱਚਿਆਂ ਨੂੰ ਖੁਸ਼ੀਆਂ ਦੇਵੇ ਜਿਹਦੀ ਮੇਰੀ ਯੂਟਿਊਬ ਫੈਮਿਲੀ ਅੱਲਾਹ ਪਾਕ ਸਭ ਦੇ ਬੱਚਿਆਂ ਨੂੰ ਖੁਸ਼ੀਆਂ ਦੇਵੇ ਅਤੇ ਖੁਸ਼ੀਆਂ ਦੇਖਣੀਆਂ ਅੱਲਾਹ ਤਾਲਾ ਨਸੀਬ ਕਰੇ ਅਤੇ ਬਿਮਾਰਾਂ ਨੂੰ ਸ਼ਿਫਾ ਦੇਵੇ ਅਤੇ ਜਿਹੜਾ ਇੰਨਾ ਸਲਾਬ ਆਇਆ ਹੋਇਆ ਵਾ ਅਤੇ ਅੱਲਾਹ ਤਾਲਾ ਇਹ ਤੋਂ ਵੀ ਸਾਨੂੰ ਰਹਿਮ ਕਰੇ ਜਿਹੜੀ ਇੰਨੀ ਭੈਣ ਭਰਾਈ ਸਾਰੇ ਪਰੇਸ਼ਾਨ ਆ ਬਹੁਤ ਮੁਸ਼ਕਲ ਦੇ ਵਿੱਚ ਵਾ ਅੱਲਾਹ ਤਾਲਾ ਉਹਨਾਂ ਦੀਆਂ ਮੁਸ਼ਕਲਾਂ ਆਸਾਨ ਕਰੇ ਆਮੀਨ ਸੁਮਾਨ ਨੇ ਅਤੇ ਹੁਣ ਜਲਦੀ ਬਣਾ ਲੈਂਦੀ ਹਾਂ ਅਤੇ ਹਾਂਡੀ ਰੱਖ ਲੈਣੀ ਆ ਵੀ ਦੇਖੋ ਕਿੰਨੇ ਆ ਅਤੇ ਨਾ ਨਾਦ ਦੇਖੋ ਉਹਦਾ ਦੀਵਾਰ 'ਤੇ ਚੜ੍ਹ ਕੇ ਬੈਠੀ ਨਾਦ ਥੱਲੇ ਉੱਤੇ ਤੇਰਾ ਸੱਟ ਲੱਗ ਜਾਣੀ ਗਿਰਜੂੰਗੀ ਤੇ ਨੀਚੇ ਗਿਰਜੂੰਗੀ ਨੀਚੇ ਆ ਜਾ ਮੇਰੇ ਭੈਣ ਬਾਈ ਉਹ ਕਿਚਨ ਦੇ ਦਾੜੇ ਛੱਡੇ ਹੋਏ ਆ ਇੱਥੇ ਸਾਡਾ ਕਿਚਨ ਬਣਨਾ ਜਿੱਥੇ ਭੜੋਲਾ ਪਿਆ ਦਾਣਿਆਂ ਵਾਲਾ ਇਹ ਜਗ੍ਹਾ ਸਾਡਾ ਕਿਚਨ ਬਣਨਾ ਉਹ ਤਾਂ ਨਾਇਆ ਨਾਦਸ਼ ਜਿਹੜੀ ਇਹਨਾਂ ਦਾੜਿਆਂ ਨੂੰ ਫੜ ਕੇ ਜੇ ਦਾੜੇ ਛੱਡੇ ਇਹਨਾਂ ਫੜ ਕੇ ਉੱਪਰ ਚੜ੍ਹ ਜਾਂਦੀ ਅੱਛਾ ਬੇਟੀ ਲੱਗੀ ਆ ਆਂਡੇ ਫਰਾਈ ਕਰਨ ਆਂਡੇ ਫਰਾਈ ਜਲਦੀ ਜਲਦੀ ਕਰ ਲਈ ਟਮਾਟਰ ਹਰੀਆਂ ਮਿਰਚਾਂ ਵੀ ਲਿਆਈ ਸੀਗੀ ਅਤੇ ਕੁਛ ਕੱਟੀ ਜਾਣ ਡੀ ਹੈ ਜਲਦੀ ਕੱਟ ਲੈਂਦੀ ਆ ਆਂਡੇ ਵੀ ਦੇਖੋ ਇਹ ਹੁੰਦੇ ਅਤੇ ਜਲਦੀ ਮਸਾਲਾ ਜਿਹੜਾ
प्याज जो फ्राई हो जाते मसाला तैयार करके हम जल्दी जल्दी इन्होंने फ्राई कर लेंगी। पनीर भी काफ़ी हो गया वा तो इसी साड़ी आज की वीडियो। अगर जो मेरे भैन भाइयों पसंद आई हो लाइक शेयर जरूर करियो, कमेंट सैन जरूर दसियो, अपने दुआवान सन बोया याद रखियो। असं भी अपने भैन भरावान हर टाइम याद रख देना पाक मेरे भैन भरावान तंदुरुस्त देवे, सेहत देवे, बीमारा शिफा दे, जरा बेरोजगार अल्लाह तला दसीला दे, जरा बे औलाद अल्लाह तला नीक और सालिया औलाद दे, जरा बीमार अल्लाह तला काम शिफा दे। फिर मिलेंगे नैक्सट वीडियो में, सन दो इजाजत, अल्लाह हाफिज़।